ਉੱਥੇ ਮਿਡਲ ਕਲਾਸੋਂ ਅੱਜ ਅੰਬਰੀ ਉਧਾਰ ਬੜੇ ਬਦਲੇ ਜਦੋਂ ਦੇ ਸਾਡੇ ਬਦਲੇ ਸਟਾਰ ਹੈ ਨਹੀਂ ਕਿਸੇ ਨੂੰ ਸੀ ਨੀਂਦ ਕੁਝ ਕਰ ਜੁਗਾ ਕਾਕਾ ਉਦੋਂ ਪਤਾ ਲੱਗਾ ਜਦੋਂ ਫਿਰ ਪਿਆ ਸੀ ਪਟਾਕਾ ਬੜੇ ਆਏ ਬੜੇ ਗਏ ਬੜੇ ਕਲਾਕਾਰ ਆਏ ਤੋੜੇ ਕਾਰੇ ਕਿ ਨਹੀਂ ਚੱਲੇ ਹੁਨਰ ਸੀ ਦਿਖਾਏ ਆਪੇ ਪੁੱਛ ਕੇ ਕਲੈਬਾਂ ਨੂੰ ਤੇ ਪਾਸੇ ਲੈ ਵੱਟ ਜੇ ਨਾ ਮੋੜ ਕੇ ਲਿਆਦੇ ਮੈਨੂੰ ਆਖੀ ਨਾ ਜੱਟ ਪਿੱਛੇ ਹਟ ਤੂੰ ਆਈ ਹੁਣ ਤਰਾ ਦੀ ਵਾਰੀ ਕਿਹੜਾ ਰੋਕੂ ਨਹੀਂ ਆਇਆ ਖਿੱਚ ਕੇ ਤੇ ਹਰੀ ਅੱਜ ਲਹਿਰ ਦੇ ਗਾ ਤੂੰ ਪਾ ਦੂ ਗਾ ਮੈਂ ਗਾ ਤੇ ਜਲਾ ਤਾਂ ਤੋਂ ਤਾਂ ਗਾ ਤੋਂ ਗਾ ਬਾਬਾ